किसी नूं पता नहीं दौलतां किन्नियां ने, कोई दिहाड़ी करके डंग टपाई फिरदा, राणा माधो झंडिया लभदा उस मालक नूं जिहड़ा सारी ये खेड रचाई फिरदा, जिहड़ा सारी ये खेड रचाई फिरदा। पंजाब दी धरती गुरुआं पीरां फकीरां दी धरती है, कहंदे दुआबे दी महान धरती मेरे वीरो माणमती धरती है, कपूरथले दी धरती, बलेर खानपुर नगर मीरी पीरी दे मालक साहब श्री गुरु हरगोबिंद साहब जी दी चरणां दी शोभ प्राप्त धरती। इस नगर ने महान खिडारियां नूं जन्म दिता है। आओ अज आपां इस खेड मैदान अंदर धन धन बाबा लखो जी स्पोर्ट्स एंड वेलफेयर क्लब के ग्राम पंचायत NRI वीरां दे बहुत बड़े सहयोग दे नाल जिहड़ा शानदार 6वां कबड्डी दा टूरनामेंट वेख रहे हैं। जिन्नियां भी संगतां इस ग्राउंड दे लागे पुजीआं उन्हां सारियां संगतां दा ਚੱਲਿਆ ਹੋਇਆ कि कदम ਸਮੁੱਚੇ ਬਲੇਰ ਖਾਨਪੁਰ नगर ਦੇ सिर मथे है। ਜਿਹੜੇ ਦਰਸ਼ਕ ਵੀਰ ਸਾਡੇ ਕਬੱਡੀ 365.com ਦੇ ਜਰੀਏ ਇਹਨਾਂ ਮੈਚਾਂ ਦਾ ਆਨੰਦ ਮਾਣ ਰਹੇ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੇ ਬਲੇਰ ਖਾਨਪੁਰ ਨਗਰ ਦਾ ਪਤਾ ਨਹੀਂ ਨਾ ਇਸ ਜਵਾਨ ਤੇ ਕਿੰਨੀ ਕੁ ਵਾਰ ਆਇਆ ਮੇਰੇ ਵੀਰੋ, ਕਿਉਂਕਿ ਉਹ ਸਾਹਮਣੇ ਖੜਾ ਨੌਜਵਾਨ ਬੋਲਾ ਬਲੇਰ ਖਾਨਪੁਰ ਦਾ 2005 6 7 8 9 10 ਤੇ 11 कहते लगातार इन्ने साल जी कबड्डी है वो कनेडा के खेड मैदान अंदर खेडी है। नौजवान गुग्गू वर्गे, हैप्पी वर्गे, बग्गे वर्गे, प्यारे वर्गिया का नाम मेरे वीरो इन्हां नौजवानों का जिहड़ा नाम है इस नगर ने, इस नगर का नाम जिहड़ा पूरी दुनिया दे विच रोशन किया है। आओ बहुत ही तगड़ा मुकाबला जिहड़ा खेड कबड्डी की ग्राउंड अंदर खेडा जाना है। एक पासे धालीवाल वेट और दूसरे पासे गेलड़ा। कल कहते धालीवाल वेट की टीम माले दे विच खेडी ते दर्शक वीरां तो माफी भी चाहुंदे, थोड़ा लेट आए हैं क्योंकि रात जिहड़ा 12:30 बजे मैच समाप्त होया ते 3:30 बजे घरे पहुंचे। उस तो बाद सुते ते फिर वार्ड जिहड़ी थोड़ी दूर दी है पर फिर भी तुहाडे कोल पहुंचिया तुहाडा प्यार है। 6वें पातशाह दी चरणां दी शोभ प्राप्त धरती है मीरी पीरी दे मालक। मैं सारिआं नूं बेनती करना भी 6वें पातशाह दे नां ते आपां एक जोरदार ताड़ी मार दो मेरे वीरो, उन्हां दी किरपा दे नाल ही जिहड़ियां सारियां रौनकां ये लगियां होईयां ने। तुहाडा सारिआं दा बहुत बहुत धन्नवाद। बहुत तगड़ा मुकाबला जिहड़ा आपां इस वेले खेड मैदान अंदर देखांगे। संत बाबा ख्याली दास जी, संत बाबा मिल्खा सिंह जी, उन्हां दी पवित्र याद है। आपां उन्हां दी याद दे विच इकट्ठे होए हैं कि साधु रहिंदे जग च बेगाने बन के हुंदे हीरियां तो महंगे रहिंदे आने बन के, हुंदे हीरियां तो महंगे रहिंदे आने बन के। ये महापुरुषां दा आशीर्वाद है। संत बाबा दया सिंह जी उन्हां दी भी कहंदे बहुत बड़े आशीर्वाद ने, उन्हां दे भी बहुत बड़े आशीर्वाद ने। संत बाबा बलवीर सिंह जी सीचेवाल उन्हां दे भी बहुत बड़े आशीर्वाद। संतां महापुरुषां दे आशीर्वाद सदका ही ये जिहड़े बड़े टूरनामेंट करवाए जाते हैं। संगत के सहयोग के नाल NRI वीरां ने बहुत बड़े योगदान अज दे इस टूरनामेंट लई। ग्राम पंचायत आओ आपां खेड मैदान अंदर एक तगड़े मैच की शुरुआत वेखीए। एक पासे कहते धालीवाल वेट मक्खण धालीवाल का पिंड है ते दूजे पासे गेलड़ा मेरे वीरों। काला संघां ते रुड़के दीयां टीमां जिहड़ियां जल्दी दे नाल ग्राउंड दे वल आ जाण। काला संघा वर्सेज रुड़के दीयां टीमां दे दरमियान जिहड़ा इस तो अगला मुकाबला है वो खेड मैदान अंदर खेडा जाएगा। दर्शक वीर नोट करनगे स्कूल वाली साइड। एक मिनट। वाहेगुरु जी का खालसा श्री वाहेगुरु जी की फतेह। आ स्टेज दे पिछे जिन्ने बंदे स्टेज ते तंग कर रहे बिल्कुल सानू गलत ना बोलना पवे। ये जेड़ा कारोबार है बाबा जी आए तो चलना वा। ये खिडारी बेनती मेरी इन्हां वीरां अगे कि सानू ना तंग करन। उधर साइडां ते जाके बैठन। जेड़े साडे कतवंते सज्जन कुर्सियां ते बैठे आ उन्होंने चाह पानी पिलाना वा। बाबा जी आए तो चालू होना। पिछे चाह लगी रोटी लगी उत्थे छको मेरा वीर जाके। ते एक ट्रैक्टर वाले वीर अगे बेनती आ पानी मुक गया टैंकी दे विच, पानी लेके आवे। वाहेगुरु जी का खालसा श्री वाहेगुरु जी की फतेह। लो बहुत ही तगड़ा मुकाबला जिहड़ा मैदान अंदर खेडा जा रहा है। बलेर खानपुर पिंड कहते कबड्डी दे बुलारे मक्खन अली दा पिंड है।
ਜਿਨ੍ਹਾਂ ਨੇ ਆਪਣੇ ਬੋਲਾਂ ਦੇ ਜ਼ਰੀਏ ਪੂਰੀ ਦੁਨੀਆ ਦੇ ਵਿੱਚ ਬੈਠੇ ਪੰਜਾਬੀਆਂ ਦੇ ਵਿੱਚ ਮੇਰੇ ਵੀਰੋ ਨਾਂ ਚਮਕਾਇਆ ਹੈ। ਮੱਖਣ ਅਲੀ ਦਾ ਪਿੰਡ ਹੈ ਬਲੇਰ ਖਾਨਪੁਰ, ਭਾਵੇਂ ਅੱਜ ਕੱਲ ਪੱਖੋਵਾਲ ਦੇ ਵਿੱਚ ਰਹਿ ਰਿਹਾ, ਪਰ ਜੱਦੀ ਪਿੰਡ ਹੈ ਜਿਹੜਾ ਮੱਖਣ ਅਲੀ ਦਾ ਉਹ ਬਲੇਰ ਖਾਨਪੁਰ ਹੈ। ਜਿੰਨੀ ਸਿਫਤ ਕਰੀਏ ਉਨੀ ਥੋੜੀ। ਲਓ ਆਪਾਂ ਖੇਡ ਕਬੱਡੀ ਦੀ ਗੱਲ ਕਰੀਏ ਕਿ ਖੇਡਾਂ ਵਿੱਚੋਂ ਵੱਡੀ ਜਿਹਨੂੰ ਆਖਦੇ ਕਬੱਡੀ, ਖੇਡੀ ਲਾ ਕੇ ਜਾਂਦੀ ਪੂਰਾ ਇਹ ਤਾਣ ਮਿੱਤਰੋ। ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ, ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ। ਮਾਂ ਖੇਡ ਕਬੱਡੀ ਹੈ। ਮਾਂ ਖੇਡ ਕਬੱਡੀ ਦਾ ਮੁਕਾਬਲਾ ਕਹਿੰਦੇ ਅੱਜ ਬਲੇਰ ਖਾਨਪੁਰ ਦੀਆਂ ਖੇਡ ਮੈਦਾਨਾਂ ਅੰਦਰ ਖੇਡਿਆ ਜਾ ਰਿਹਾ ਹੈ, ਜਿਸ ਗਰਾਊਂਡ ਨੇ ਦੁਨੀਆ ਦੇ ਮਹਾਨ ਖਿਡਾਰੀਆਂ ਨੂੰ ਜਨਮ ਦਿੱਤਾ ਹੈ। ਤੇ ਵੇਖਣਾ ਵੀ ਸਾਹਮਣੇ ਨੌਜਵਾਨ ਇਸ ਵੇਲੇ ਢਾਲੀਵਾਲ ਵੇਟ ਦਾ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। ਸਾਹਮਣੇ ਕਹਿੰਦੇ ਸੰਜੀਵ ਪੰਡਤ ਹੈ, ਸੁਰਖਪੁਰ ਦੀ ਧਰਤੀ ਹੈ, ਮਹਾਨ ਕਬੱਡੀ ਖਿਡਾਰੀ। ਪਹਿਲਾਂ ਸੇਵਾਵਾਂ ਵੀ ਇਸ ਗਰਾਊਂਡ ਦੇ ਵਿੱਚੋਂ ਦਿੱਤੀਆਂ ਤੇ ਸਤਿ ਸ੍ਰੀ ਅਕਾਲ ਬੁਲਾਉਂਦੇ ਆ। ਇਸ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਅਹਿਮ ਰੁਪਿੰਦਰ ਜਲਾਲ ਜੀ ਅੱਜ ਕਿਸੇ ਸਟੈਂਡ ਤੇ ਉਸ ਦੇ ਵਿੱਚ ਸੰਜੀਵ ਪੰਡਤ ਹੋਣਾ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਬਹੁਤ ਬਹੁਤ ਧੰਨਵਾਦ ਹੈ। ਲਓ ਢਾਲੀਵਾਲ ਵੇੜ ਦੀ ਟੀਮ ਦਾ ਨੌਜਵਾਨ ਹੈਪੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਇੱਕ ਕਬੱਡੀ ਨੂੰ ਆਪਣੇ ਕੈਮਰੇ ਦੀ ਅੱਖ ਦੇ ਵਿੱਚ ਬੰਦ ਕਰ ਰਹੇ ਨੇ ਸਾਡੇ ਵੀਰ ਗੋਵਿੰਦ ਸਟੂਡੀਓ ਇੱਕ ਕਬੱਡੀ ਨੂੰ ਆਪਣੇ ਕੈਮਰੇ ਦੀ ਅੱਖ ਦੇ ਵਿੱਚ ਬੰਦ ਕਰ ਰਿਹਾ ਹੈ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਲਓ ਪੁਆਇੰਟ ਜਿਹੜਾ ਇਸ ਵੇਲੇ ਧਾਵੀ ਦੇ ਪੁਆਇੰਟ ਬੀ ਗਰਾਊਂਡ ਵਿੱਚ ਤਲਵੰਡੀ ਚੌਧਰੀਆਂ ਦੀ ਬੀ ਟੀਮ ਪਹੁੰਚ ਗਈ ਛੇਤੀ ਤੋਂ ਛੇਤੀ। ਉਧਰ ਕਹਿੰਦੇ ਕਬੱਡੀ ਦਾ ਜਹਾਜ਼ ਖਾਨੋ ਵਾਲੀਆ ਜਿੰਦਰ ਮੇਰੇ ਵੀਰੋ, ਇੱਕ ਤਾੜੀ ਮਾਰਦੇ ਆ ਖਾਨੋ ਵਾਲੀਏ ਜਿੰਦਰ ਦੇ ਨਾਂ ਤੇ ਆਪ ਤੇ ਕਬੱਡੀ ਖੇਡੀ ਹੈ। ਉਸ ਤੋਂ ਬਾਅਦ ਕਹਿੰਦੇ ਜਿਹੜੇ ਕਬੱਡੀ ਨੂੰ ਤੋਹਫੇ ਦਿੱਤੇ ਆ ਨਾ ਖਾਨੋ ਵਾਲੀਏ ਜਿੰਦਰ ਨੇ, ਕੁਲਜੀਤੇ ਵਰਗੇ ਮੇਰੇ ਵੀਰੋ, ਮੰਗੀ ਵਰਗੇ ਤੇ ਹੋਰ ਜਿਹੜੇ ਦਰਜਨਾ ਸਟਾਰ ਸਾਡੀ ਖੇਡ ਕਬੱਡੀ ਦੇ ਝੋਲੀ ਪਾਏ ਐ ਤੇ ਖਾਨੋ ਵਾਲੀਆ ਜਿੰਦਰ ਕਹਿੰਦੇ ਚੇਚੇ ਤੌਰ ਤੇ ਪੁੱਜਿਆ। ਇੱਕ ਜ਼ੋਰਦਾਰ ਤਾੜੀਆਂ ਆਪਾਂ ਮੇਰੇ ਵੀਰੋ ਖਾਨੋ ਵਾਲੀਏ ਜਿੰਦਰ ਦੇ ਨਾਂ ਤੇ ਲਾ ਦਈਏ। ਤੁਹਾਡੇ ਇਲਾਕੇ ਦਾ ਇਹ ਹੈ ਕਬੱਡੀ ਦਾ ਜਹਾਜ਼। ਕਿਸੇ ਨੂੰ ਐਟਮ ਦਾ ਖਿਤਾਬ ਮਿਲਿਆ, ਕਿਸੇ ਨੂੰ ਬੰਬ ਦਾ ਖਿਤਾਬ ਮਿਲਿਆ ਤੇ ਕਿਸੇ ਨੂੰ ਕਹਿੰਦੇ ਜੰਪ ਦਾ ਖਿਤਾਬ ਮਿਲਿਆ, ਪਰ ਖਾਨੋ ਵਾਲੀਆ ਕਹਿੰਦੇ ਜਿੰਦਰ ਇਹ ਹੈ ਕਬੱਡੀ ਦਾ ਜਹਾਜ਼ ਮੇਰੇ ਵੀਰੋ। ਅੱਜ ਸਾਡੇ ਦਰਮਿਆਨ ਚੇਚੇ ਤੌਰ ਤੇ ਪੁੱਜਿਆ। ਅਸੀਂ ਜੀਆਂ ਨੂੰ ਆਖਦੇ ਆ ਖਾਨੋ ਵਾਲੀਏ ਜਿੰਦਰ ਨੂੰ ਤੇ ਨਾਲ ਮਹਾਨ ਕਬੱਡੀ ਖਿਡਾਰੀ ਸੰਜੀਵ ਪੰਡਤ ਤੇ ਸਾਰੇ ਪਹੁੰਚੇ ਸਾਥੀਆਂ ਨੂੰ। ਅੱਜ ਕਹਿੰਦੇ ਬੱਗੇ ਨੂੰ ਸੋਨੇ ਦੀ ਮੁੰਦਰੀ ਦੇ ਨਾਲ ਖਾਨੋ ਵਾਲੀਏ ਜਿੰਦਰ ਵੱਲੋਂ ਇਹ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਦਿੱਤੇ ਜਾਣਗੇ। ਵਾਲੀਏ ਜਿੰਦਰ ਦਾ ਇੱਕ ਵਾਰ ਫੇਰ ਤੋਂ ਇੱਥੇ ਪਹੁੰਚਣ ਤੇ ਸਮੁੱਚੀ ਸਪੋਰਟਸ ਕਲੱਬ ਵੱਲੋਂ, ਸਮੁੱਚੀ ਗ੍ਰਾਮ ਪੰਚਾਇਤ ਵੱਲੋਂ, ਸਮੁੱਚੇ NRIs ਵੱਲੋਂ ਇੱਥੇ ਪਹੁੰਚਣ ਤੇ ਅਸੀਂ ਜੀਆਂ ਨੂੰ ਆਖਦੇ ਹਾਂ ਤੇ ਦਿਲ ਦੀਆਂ ਗਹਿਰਾਈਆਂ ਤੋਂ। ਤੇ ਸਮੁੱਚੀ ਕਬੱਡੀ ਟੀਮ ਜਿਹੜੀ ਬਲੇਰ ਖਾਨਪੁਰ ਦੀ ਖਾਨੋ ਵਾਲੀਏ ਜਿੰਦਰ ਨੂੰ ਇੱਥੇ ਪੁੱਜਣ ਤੇ ਜੀਆਂ ਨੂੰ ਆਖਦੀ ਹੈ। ਤੇ ਅੱਜ ਬੱਗੇ ਨੂੰ ਕਹਿੰਦੇ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਹੋਣਗੇ। ਤੇਜਿੰਦਰ ਨਿੱਜਰ ਦਾ ਕਹਿੰਦੇ ਵੱਡਾ ਨਾਮ ਹੈ ਖੇਡ ਪ੍ਰਮੋਟਰਾਂ ਦੇ ਵਿੱਚ। ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਨਾਰਵੇ ਦੇ ਵਿੱਚ ਕਹਿੰਦੇ ਗੱਲਾਂ ਹੁੰਦੀਆਂ ਤੇਜਿੰਦਰ ਨਿੱਜਰ ਦੀਆਂ, ਸਰਪੰਚ ਪਿੰਡ ਨਿੱਜਰਾਂ, ਤੇ ਉਹਨਾਂ ਵੱਲੋਂ ਕਹਿੰਦੇ ਅੱਜ ਹੈਪੀ ਬਲੇਰ ਖਾਨਪੁਰ ਨੂੰ ਮੇਰੇ ਪੰਜਾਬੀ ਵੀਰੋ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਦਿੱਤੇ ਜਾਣਗੇ। ਤੇ ਹਰਵਿੰਦਰ ਲੰਬੜਦਾਰ ਕੈਨੇਡਾ ਵੱਲੋਂ ਅੱਜ ਕਹਿੰਦੇ ਬੋਲੇ ਬਲੇਰ ਖਾਨਪੁਰੀਏ ਨੂੰ ਮੋਟਰਸਾਈਕਲ ਤੇ ਮਾਨ ਸਨਮਾਨ ਬਖਸ਼ੇ ਜਾਣਗੇ। ਆਓ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਇਸ ਵੇਲੇ ਨੌਜਵਾਨ ਜੀਤੂ ਢਾਲੀਵਾਲ ਦਾ ਆਪਣੀ ਟੀਮ ਦੇ ਲਈ 1 ਲੱਖਾਂ ਜੇ ਪੁਆਇੰਟ ਦਾ ਵਾਅਦਾ ਕਰ ਰਿਹਾ। ਉਧਰ ਕਹਿੰਦੇ ਛੰਨੋ ਬਲੇਰ ਖਾਨਪੁਰ ਨੂੰ ਤੇ ਗੁੱਗੂ ਬਲੇਰ ਖਾਨਪੁਰ ਨੂੰ ਕਹਿੰਦੇ 19 ਫਰਵਰੀ ਹੋਣੀ ਆ ਢੰਡੇ ਦੇ ਕਬੱਡੀ ਕੱਪ ਦੀ। ਸਰਦਾਰ ਰਣਜੀਤ ਸਿੰਘ ਜੀ ਢੰਡਾ ਇੰਗਲੈਂਡ ਫੈਡਰੇਸ਼ਨ ਦੇ ਪ੍ਰਧਾਨ ਨੇ ਤੇ ਉਹ ਐਲਾਨ ਕਰਦੇ ਆ ਵੀ ਛੰਨੋ ਤੇ ਗੁੱਗੂ ਨੂੰ ਬੁਲਟ ਮੋਟਰਸਾਈਕਲ ਜਿਹੜੇ ਉਹ ਢੰਡੇ ਦੇ ਕਬੱਡੀ ਕੱਪ ਦੇ ਮਾਨ ਸਨਮਾਨ ਦੇ ਵਿੱਚ ਦਿੱਤੇ ਜਾਣਗੇ। ਇਹ ਤੁਹਾਡੇ ਨਗਰ ਦਾ ਜਿਹੜਾ ਨਾਮ ਮੇਰੇ ਵੀਰੋ ਉਹ ਰੌਸ਼ਨ ਹੋ ਰਿਹਾ ਹੈ। ਇਹ ਮਾਣ ਹੈ ਤੁਹਾਡੇ ਨਗਰ ਦੇ, ਕਿ ਮਾਣ ਵਾਲੀ ਗੱਲ ਹੈ। ਅਸੀਂ ਜੰਮੇ ਆ ਪੰਜਾਬ ਵਿੱਚ, ਸੋਨੇ ਦੀ ਚਿੜੀ ਦਾ ਨਾਮ ਮਿਲਿਆ ਖਿਤਾਬ ਵਿੱਚ, ਮਾਲਕ ਜ਼ਮੀਨਾਂ ਦੇ ਤੇ ਪੁੱਤ ਸਰਦਾਰਾਂ ਦੇ, ਸਾਡੇ ਸਿਰੋਂ ਚੱਲਦੇ ਨੇ ਘਰ ਸ਼ਾਹੂਕਾਰਾਂ ਦੇ। ਹੈਲੋ ਭਾਜੀ, ਆ ਮੋਟਰਸਾਈਕਲ ਕੋਈ ਵੀ ਸਟੇਡੀਅਮ ਦੇ ਮੂਹਰੇ ਜਾਂ ਰੋਡ ਤੇ ਨਾ ਲਾਵੇ, ਨਹੀਂ ਤਾਂ ਇਹ ਹਵਾ ਕੱਢ ਦੇਣੀ ਆ। ਪ੍ਰਬੰਧਕਾਂ ਵੱਲੋਂ ਬਾਰ-ਬਾਰ ਇਹ ਬੇਨਤੀ ਆ ਰਹੀ ਹੈ ਵੀ ਕੋਈ ਵੀ ਮੋਟਰਸਾਈਕਲ ਹੈ, ਕੋਈ ਵੀ ਗੱਡੀ ਹੈ, ਉਹ ਗਲਤ ਪਾਰਕ ਨਾ ਕੀਤੀ ਜਾਵੇ, ਤਾਂ ਕਿ ਜਿਹੜੀਆਂ ਮਾਨਯੋਗ ਸ਼ਖਸੀਅਤਾਂ ਬਾਹਰੋਂ ਆ ਰਹੀਆਂ, ਸੰਤਾਂ ਮਹਾਪੁਰਸ਼ਾਂ ਨੇ ਵੀ ਆਉਣਾ ਤੇ ਪਲੀਜ਼ ਬੇਨਤੀ ਹੈ ਵੀ ਕੋਈ ਵੀ ਗੱਡੀ ਜਾਂ ਮੋਟਰਸਾਈਕਲ ਆਪਾਂ ਗਲਤ ਪਾਰਕ ਨਾ ਕਰੀਏ, ਬੜੀ ਮਿਹਰਬਾਨੀ ਹੋਵੇਗੀ। ਲਓ ਸਿੱਖੀ ਸਰੂਪ ਦੇ ਵਿੱਚ ਨੌਜਵਾਨ ਵਧਿਆ ਹੋਇਆ ਕਿ ਪਿਓ ਮਿਲ ਜੇ ਕਲਗੀਧਰ ਵਰਗਾ, ਜਿਹਨੂੰ ਸਾਹਿਬ ਕੌਰ ਜੀ ਮਾਂ ਮਿਲ ਜੇ ਉਹਨੇ ਹੋਰ ਕੀ ਲੈਣਾ ਦੁਨੀਆ ਤੋਂ, ਜਿਹਨੂੰ ਆਨੰਦਪੁਰ ਸਾਹਿਬ ਵਰਗੀ ਥਾਂ ਮਿਲ ਜੇ। ਲਓ ਇੱਕ ਪਾਸੇ
ਨੌਜਵਾਨ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰਦਾ ਹੋਇਆ ਪਵਨਾ ਰੌਤਿਆਂ ਵਾਲਾ ਇਹ ਵੀ ਕਹਿੰਦੇ ਸ਼ਾਹਕੋਟ ਇਲਾਕੇ ਦਾ ਜਿਵੇਂ ਬੱਗੇ ਪੜਦੇ ਮੰਗੀ ਜਾਂਜੂਆ ਸਟੇਟ ਨਹੀਂ ਆਵੇ ਉਧਰ ਸਰਦਾਰ ਬਲਜੀਤ ਸਿੰਘ ਜੀ ਸਰਪੰਚ ਸਾਹਿਬ ਉਹਨਾਂ ਦੀ ਸਮੁੱਚੀ ਗ੍ਰਾਮ ਪੰਚਾਇਤ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਸੁਖਵਿੰਦਰ ਸਿੰਘ ਜੀ ਪੰਚ ਸੁਰਜੀਤ ਸਿੰਘ ਜੀ ਪੰਚ ਜੀਵਨ ਕੁਮਾਰ ਜੀ ਪੰਚ ਕੁਲਦੀਪ ਸਿੰਘ ਜੀ ਪੰਚ ਕੈਪਟਨ ਮਹਿੰਦਰ ਸਿੰਘ ਜੀ ਪੰਚ ਸਰਦਾਰ ਭਜਨ ਸਿੰਘ ਜੀ ਡੀਐਸਪੀ ਪੰਚ ਮਹਿੰਦਰ ਸਿੰਘ ਜੀ ਏਆਰ ਪੰਚ ਸਰਦਾਰਾ ਸਿੰਘ ਜੀ ਲੰਬੜਦਾਰ ਸਰਦਾਰ ਅਵਤਾਰ ਸਿੰਘ ਜੀ ਸਰਦਾਰ ਗੁਰਦੀਪ ਸਿੰਘ ਜੀ ਦੀਪਾ ਇਹਨਾਂ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਧੰਨ ਧੰਨ ਬਾਬਾ ਲੱਖੋ ਜੀ ਸਪੋਰਟਸ ਕਲੱਬ ਗ੍ਰਾਮ ਪੰਚਾਇਤ ਐਨਆਰਆਈ ਵੀਰ ਤੇ ਜਿਹੜਾ ਅੱਜ ਦਾ ਟੂਰਨਾਮੈਂਟ ਹੋ ਰਿਹਾ ਹੈ ਇਹ ਸੰਤ ਬਾਬਾ ਖਿਆਲੀ ਦਾਸ ਜੀ ਅਤੇ ਸੰਤ ਬਾਬਾ ਮਿਲਖਾ ਸਿੰਘ ਜੀ ਦੀ ਪਵਿੱਤਰ ਯਾਦ ਨੂੰ ਸਮਰਪਿਤ ਹੋ ਰਿਹਾ ਹੈ ਤੇ ਚੱਲਦਾ ਹੋਇਆ ਮੈਚ ਸਮਾਪਤ ਹੈ ਇਸ ਮੈਚ ਦੇ ਵਿੱਚੋਂ ਨੋਟ ਕਰਿਓ ਜੀ ਢਾਲੀਵਾਲ ਵੇੜ ਦੀ ਟੀਮ ਜਿਹੜੀ ਜੇਤੂ ਰਹੀ ਹੈ ਢਾਲੀਵਾਲ ਵੇੜ ਦੀ ਟੀਮ ਇਸ ਮੁਕਾਬਲੇ ਦੀ ਜੇਤੂ ਟੀਮ ਰਹੀ ਹੈ ਅਗਲਾ ਮੈਚ ਰੁੜਕਾ ਵਰਸੇਜ ਕਾਲਾ ਸਿੰਘਿਆ ਰੁੜਕਾ ਵਰਸੇਜ ਕਾਲਾ ਸਿੰਘਿਆ ਦਾ ਮੁਕਾਬਲਾ ਜਿਹੜਾ ਖੇਡਿਆ ਜਾਣਾ ਹੈ ਸਾਊਂਡ ਬੜੀ ਮੰਨੀ ਪਰਮੰਨੀ ਸਾਊਂਡ ਹੈ ਬਹੁਤ ਬਹੁਤ ਧੰਨਵਾਦ ਆ ਸਾਡੇ ਸਾਊਂਡ ਵਾਲੇ ਵੀਰ ਦਾ ਥੋੜੀ ਜਿਹੜੀ ਈਕੋ ਘਟਾ ਦਿਓ ਜੀ ਬੜੀ ਮਿਹਰਬਾਨੀ ਹੋਵੇਗੀ ਤਾਂ ਕਿ ਜਿਹੜੀ ਆਵਾਜ਼ ਹੈ ਉਹ ਸਾਰੀ ਸੰਗਤ ਨੂੰ ਸਹੀ ਸਮਝ ਆ ਸਕੇ ਸਾਊਂਡ ਵਾਲੇ ਵੀਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਹੁਤ ਬਹੁਤ ਮਿਹਰਬਾਨੀ ਆਓ ਰੁੜਕਾ ਵਰਸੇਜ ਕਾਲੇ ਸਿੰਘਿਆਂ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਰੁੜਕੇ ਦੀ ਟੀਮ ਅਜੇ ਤੱਕ ਗਰਾਊਂਡ ਦੇ ਵਿੱਚ ਨਹੀਂ ਆਈ ਬੇਨਤੀ ਆ ਵੀ ਉਹ ਜਲਦੇ ਦੇ ਨਾਲ ਗਰਾਊਂਡ ਦੇ ਵਿੱਚ ਪਹੁੰਚੇ ਕਾਲੇ ਸਿੰਘਾਂ ਦੀ ਟੀਮ ਮੱਲ ਵਰਗੇ ਨੌਜਵਾਨ ਸ਼ਿੰਦੀ ਵਰਗੇ ਖੇਡ ਮੈਦਾਨ ਦੇ ਵਿੱਚ ਹੈ ਉੱਡਣੇ ਵਰਗੇ ਸਮੇਂ ਦੇ ਸਟਾਰ ਨੇ ਤਾਜੇ ਵਰਗਿਆਂ ਦਾ ਨਾਂ ਸ਼ਿੰਦਰ ਘੜੇ ਉਹਨਾਂ ਦਾ ਮੇਰੇ ਵੀਰੋ ਖੇਡ ਕਬੱਡੀ ਦੇ ਵਿੱਚ ਸਮੇਂ ਦੇ ਸਟਾਰਾਂ ਦੇ ਵਿੱਚ ਆਉਂਦਾ ਹੈ ਤੇ ਮੇਰੀ ਬੇਨਤੀ ਹੈ ਰੁੜਕੇ ਦੀ ਟੀਮ ਹਜੇ ਤੱਕ ਗਰਾਊਂਡ ਦੇ ਵਿੱਚ ਨਹੀਂ ਆਈ ਰੁੜਕੇ ਦੀ ਟੀਮ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਪਹੁੰਚ ਜਾਵੇ ਰੁੜਕੇ ਦਾ ਮੁਕਾਬਲਾ ਹੈ ਉਹ ਕਾਲਾ ਸਿੰਘਾਂ ਦੀਆਂ ਟੀਮਾਂ ਦੇ ਨਾਲ ਖੇਡਿਆ ਜਾਣਾ ਹੈ ਖੀਰਾਂ ਵਾਲੀ ਵਰਸੇਜ ਬਾਮੂਵਾਲ ਦੀਆਂ ਟੀਮਾਂ ਵੀ ਗਰਾਊਂਡ ਦੇ ਲਾਗੇ ਆ ਜਾਣ ਸਾਬੀ ਕਲੱਬ ਮੱਲੀਆਂ ਤੇ ਵਿਜੋਲਾ ਸਿੱਧਵਾਂ ਦੋਨਾ ਏ ਤੇ ਪੱਟੀ ਸਿੱਧਵਾਂ ਦੋਨਾ ਬੀ ਤੇ ਸੰਧੂ ਚੱਠੇ ਦੀਆਂ ਟੀਮਾਂ ਜਿਹੜੀਆਂ ਉਹ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਣ ਕਾਲੇ ਸਿੰਘਾਂ ਦੀ ਟੀਮ ਗਰਾਊਂਡ ਦੇ ਵਿੱਚ ਪਹੁੰਚ ਚੁੱਕੀ ਹੈ ਤੇ ਰੁੜਕੇ ਦੀ ਟੀਮ ਨੂੰ ਮੇਰੀ ਬੇਨਤੀ ਆ ਵੀ ਅੱਧੇ ਮਿੰਟ ਦਾ ਟਾਈਮ ਹੈ ਕਿਉਂਕਿ ਸਮਾਂ ਬਹੁਤ ਹੋ ਚੁੱਕਿਆ ਹੈ ਤੇ ਆਪਾਂ ਸਾਰੇ ਮੈਚ ਨੇ ਜਿਹੜੇ ਟਾਈਮ ਸਿਰ ਸਮਾਪਤ ਕਰਨੇ ਆ ਰੁੜਕੇ ਦੀ ਟੀਮ ਨੂੰ ਸਾਡੀ ਵਾਰ-ਵਾਰ ਬੇਨਤੀ ਇਧਰ ਗੁਰਤਾਜ ਸਿੰਘ ਤਾਜਾ ਕਾਲੇ ਸਿੰਘਿਆਂ ਦਾ ਇਸ ਨੌਜਵਾਨ ਦੇ ਲਈ ਵੀ ਇੱਕ ਜ਼ੋਰਦਾਰ ਤਾੜੀ ਮਾਰ ਦਿਓ ਮੇਰੇ ਪੰਜਾਬੀ ਵੀਰੋ ਤੁਹਾਡੇ ਇਲਾਕੇ ਦਾ ਇਹ ਸਟਾਰ ਹੈ ਤਾਜਾ ਕਾਲੇ ਸਿੰਘਿਆਂ ਦਾ ਤੇ ਲੈ ਵੀ ਉੱਡਣੇ ਆ ਤੂੰ ਵੀ ਹੱਥ ਖੜਾ ਕਰਕੇ ਸਾਰੀ ਸੰਗਤ ਨੂੰ ਦਰਸ਼ਨ ਦੇ ਇਸ ਨੌਜਵਾਨ ਦੇ ਨਾਂ ਤੇ ਵੀ ਉੱਡਣੇ ਦੇ ਨਾਂ ਤੇ ਵੀ ਤਾੜੀ ਲਾ ਦਈਏ ਮੇਰੇ ਵੀਰੋ ਸਮੇਂ ਦੇ ਸਟਾਰਾਂ ਦੇ ਵਿੱਚ ਨਾਂ ਆਉਂਦਾ ਹੈ ਉੱਡਣੇ ਕਾਲੇ ਸਿੰਘਿਆਂ ਵਾਲੇ ਦਾ ਤੇ ਪਿੱਛੇ ਪਿੱਛੇ ਕਹਿੰਦੇ ਸ਼ਿੰਦਰ ਘੜਾ ਖਾਲਸੇ ਦੀ ਜਨਮ ਭੂਮੀ ਦੇ ਵਿੱਚ ਕਹਿੰਦੇ ਹਰ ਸਾਲ ਹੈਲੋ ਸੁਰਖਪੁਰ ਦਾ ਜਿਹੜਾ ਮੈਚ ਹੋਣਾ ਸਾਬੀ ਕਲੱਬ ਮੱਲੀਆਂ ਦੇ ਨਾਲ ਖੇਡਿਆ ਜਾਣਾ ਇਸ ਮੈਚ ਚੋਂ ਕਾਲੇ ਸਿੰਘਾਂ ਦੀ ਟੀਮ ਨੂੰ ਨੋਟ ਕਰ ਲਿਓ ਜੀ ਜੇਤੂ ਰਹੀ ਹੈ ਰੁੜਕਾ ਨਹੀਂ ਆਈ ਰੁੜਕੇ ਦੀ ਟੀਮ ਨਹੀਂ ਪਹੁੰਚੀ ਕਾਲੇ ਸਿੰਘਾਂ ਦੀ ਟੀਮ ਇਸ ਮੁਕਾਬਲੇ ਦੇ ਵਿੱਚੋਂ ਨੋਟ ਕਰ ਲਿਓ ਜੇਤੂ ਰਹੀ ਹੈ ਕਾਲੇ ਸਿੰਘਾਂ ਦੀ ਟੀਮ ਸ਼ਿੰਦਰ ਘੜਾ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਬੈਸਟ ਜਾਫੀ ਰਿਹਾ ਘੋੜੇ ਦਾ ਜੇਤੂ ਰਿਹਾ ਸ਼ਿੰਦਰ ਘੜਾ ਉਹ ਵੀ ਚੇਚੇ ਤੌਰ ਤੇ ਪੁੱਜਾ ਹੋਇਆ ਹੈ ਮੇਰੀ ਬੇਨਤੀ ਅਗਲਾ ਮੈਚ ਖੀਰਾਂ ਵਾਲੀ ਵਰਸੇਜ ਬਾਮੂਵਾਲ ਦੀਆਂ ਟੀਮਾਂ ਨੂੰ ਅੱਧੇ ਮਿੰਟ ਦਾ ਟਾਈਮ ਹੈ ਪਲੀਜ਼ ਬੇਨਤੀ ਆ ਵੀ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਣ ਖੀਰਾਂ ਵਾਲੀ ਵਰਸੇਜ ਬਾਮੂਵਾਲ ਸੁਰਖਪੁਰ ਵਰਸੇਜ ਸਾਬੀ ਕਲੱਬ ਮੱਲੀਆਂ ਸੁਰਖਪੁਰ ਵਰਸੇਜ ਸਾਬੀ ਕਲੱਬ ਮੱਲੀਆਂ ਸਿੱਧਵਾਂ ਦੋਨਾ ਏ ਤੇ ਪੱਟੀ ਸੰਧੂ ਚੱਠਾ ਤੇ ਸਿੱਧਵਾਂ ਦੋਨਾ ਬੀ ਇਹ ਸਾਰੀਆਂ ਟੀਮਾਂ ਨੂੰ ਬੇਨਤੀ ਵੀ ਆਪਾਂ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਪਹੁੰਚੀਏ ਖੀਰਾਂ ਵਾਲੀ ਤੇ ਬਾਮੋਵਾਲ ਦੀਆਂ ਟੀਮਾਂ ਨੂੰ ਬੇਨਤੀ ਆ ਵੀ ਉਹ ਗਰਾਊਂਡ ਦੇ ਵਿੱਚ ਆ ਜਾਣ ਉਧਰ 2 ਨੰਬਰ ਗਰਾਊਂਡ ਦੇ ਵਿੱਚ ਵੀ ਮੈਚ ਜਿਹੜੇ ਚੱਲ ਰਹੇ ਆ 1 ਨੰਬਰ ਗਰਾਊਂਡ ਬਿਲਕੁਲ ਖਾਲੀ ਪਿਆ ਲਾਈਵ ਚੱਲ ਰਿਹਾ ਮੇਰੀ ਬੇਨਤੀ ਹੈ ਖੀਰਾਂ ਵਾਲੀ ਤੇ ਬਾਮੂਵਾਲ ਦੀ ਟੀਮ ਹੈ ਕਿ ਖੀਰਾਂ ਵਾਲੀ ਹੈ ਜੀ ਰੁੜਕਾ ਆ ਗਈ ਹੁਣ ਰੁੜਕਾ ਆ ਗਈ ਜੀ
हैप्पी नहीं हुण नहीं जी हाँ जी ये प्रबंधकों को पुछ लो क्योंकि जिवें प्रबंधक कहणगे आपां उदां ही करना मेरे वीरो तुहानूं आवाज़ां असीं बहुत दित्तियां हाँ काले संघियां वाले मनदे आ तां ठीक है हाँ जी ओके टी शर्टा बाहर उतार के आनी है आ बलविंदर सिंह साइकिल चक्कन लग्या दंदा ना हैंडीकैप्ड वध तो वध मान सन्मान करना सारिਆਂ ने उधर साडे साथी बुलारे मनजीत बलेर खानपुर फिरता शेरगढ़ चीमा नोनी कुठाड़ा गोपी थिगली होना दा सारे वीरां दा बहुत बहुत धन्नवाद है ते बिट्टू बिहारीपुर ਜਿਹੜੇ ਸੋਹਣੇ ਬੋਲ ਬੋਲਦੇ ਨੇ ਇਸ ਮਾਈਕ ਤੋਂ ਉਹਨਾਂ ਦਾ ਵੀ ਧੰਨਵਾਦ ਹੈ ਉਧਰ ਸਟੇਜ ਤੇ ਖਾਨੋ ਵਾਲੀਆ ਜਿੰਦਰ ਪੁੱਜਿਆ ਹੋਇਆ ਹੈ ਅੱਜ ਬੱਗੇ ਨੂੰ ਕਹਿੰਦੇ ਸੋਨੇ ਦੀ ਮੁੰਦੀ ਦੇ ਨਾਲ ਮਾਨ ਸਨਮਾਨ ਮਿਲਣਗੇ ਕਾਲਾ ਸੰਘਿਆ ਤੇ ਰੁੜਕਾ ਕਲਾਂ ਦਾ ਮੈਚ ਹੋਊਗਾ ਕਾਲਾ ਸੰਘਿਆ ਤੇ ਰੁੜਕੇ ਦੀਆਂ ਟੀਮਾਂ ਦੇ ਦਰਮਿਆਨ ਜਿਹੜਾ ਮੈਚ ਹੈ ਉਹ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ ਕਾਲਾ ਸੰਘਿਆ ਵਰਸਸ ਰੁੜਕਾ सुरखपुर ਦਾ ਜਿਹੜਾ ਮੈਚ ਆ ਸਾਬੀ ਕਲੱਬ ਮੱਲੀਆਂ ਦੇ ਨਾਲ ਹੋਣਾ ਉਹ ਇੱਕ ਮੈਚ ਬਾਅਦ ਹੋਣਾ ਜੀ ਉਸ ਤੋਂ ਪਹਿਲਾਂ ਜਿਹੜਾ ਚੀਰਾਂ ਵਾਲੀ ਤੇ ਬਾਮੂਵਾਲ ਦਾ ਹੋਣਾ ਸਾਬੀ ਕਲੱਬ ਮੱਲੀਆਂ ਦੀ ਟੀਮ ਆ ਗਈ ਹੈ ਤੇ ਖੀਰਾਂ ਵਾਲੀ ਸੁਰਖਪੁਰ ਦੀ ਟੀਮ ਨੂੰ ਬੇਨਤੀ ਆ ਵੀ ਉਹ ਗਰਾਊਂਡ ਆਵੇ ਸੁਰਖਪੁਰ ਦੀ ਟੀਮ ਨੂੰ ਬੇਨਤੀ ਆ ਵੀ ਉਹ ਗਰਾਊਂਡ ਦੇ ਵਿੱਚ ਪਹੁੰਚੇ ਦਰਸ਼ਕ ਵੀਰ ਨੋਟ ਕਰਨਗੇ ਇੱਧਰ ਸਕੂਲ ਵਾਲੀ ਸਾਈਡ ਜੋ ਟੀਮ ਪਹੁੰਚ ਚੁੱਕੀ ਹੈ ਉਹ ਟੀਮ ਪੁੱਜ ਗਈ ਮੇਰੇ ਵੀਰੋ ਰੁੜਕਾ ਕਲਾਂ ਦੀ ਬੱਗੇ ਬਾਜੀ ਤੇ ਦੂਜੇ ਪਾਸੇ ਖੇਤਾਂ ਵਾਲੀ ਸਾਈਡ ਕਰਪੂਰਥਲੇ ਵਾਲੀ ਸਾਈਡ ਜੋ ਟੀਮ ਹੈ ਉਹ ਪਹੁੰਚ ਚੁੱਕੀ ਹੈ ਉਹ ਟੀਮ ਮੇਰੇ ਵੀਰੋ ਕਾਲੇ ਸੰਘਿਆਂ ਦੀ ਲਓ ਰੁੜਕੇ ਵਾਲਾ ਨੌਜਵਾਨ ਗੱਭਰੂ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ ਸ਼ਿੰਦਰ ਘੜੇ ਦੇ ਨਾਲ ਮੁਕਾਬਲਾ ਹੋ ਚੁੱਕਿਆ ਹੈ ਤੇ ਪੁਆਇੰਟ ਜਿਹੜਾ ਨੌਜਵਾਨ ਰੇਡਰ ਦੇ ਹਿੱਸੇ ਜਾ ਜੁੜਿਆ ਹੈ ਅਗਲਾ ਮੈਚ ਖੀਰਾਂ ਵਾਲੀ ਤੇ ਬਾਮੂਵਾਲ ਇਹ ਦੋਨੋਂ ਟੀਮਾਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ ਖੀਰਾਂ ਵਾਲੀ ਵਰਸਸ ਬਾਮੂਵਾਲ ਦਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਵੇਗਾ ਸ਼ਿੰਦੀ ਕਾਲੇ ਸੰਘਿਆਂ ਪਿੰਡ ਦਾ ਸੰਦੀਪ ਕਹਿੰਦੇ ਨਹੀਂ ਰਿਹਾ ਉਹਦਾ ਵੱਡਾ ਘਾਟਾ ਪਿਆ ਇਸ ਸਾਡੀ ਖੇਡ ਕਬੱਡੀ ਨੂੰ ਤੇ ਉਸੇ ਪਿੰਡ ਦਾ ਨੌਜਵਾਨ ਕਾਲੇ ਸੰਘਿਆਂ ਪਿੰਡ ਦਾ ਨੌਜਵਾਨ ਜਸਵੀਰ ਘੁੱਗੀ ਉਹਨਾਂ ਦਾ ਨਾਂ ਖੇਡ ਕਬੱਡੀ ਦੇ ਵਿੱਚ ਚੱਲਦਾ ਹੈ ਕਦੇ ਕਹਿੰਦੇ ਜੀਤੇ ਮੌੜ ਦੇ ਲਾਏ ਹੋਏ ਜੱਫੇ ਲੋਕ ਗੀਤਾਂ ਦੇ ਵਿੱਚ ਗੱਲਾਂ ਹੋਈਆਂ ਕਿ ਉਹ ਬੈਲੀ ਭੱਜ ਤੁਰਿਆ ਜੀਤੇ ਮੌੜ ਦਾ ਪੰਗਾ ਪਾ ਕੇ ਸਿੰਘ ਫਸ ਕੇ ਕੁੰਡੀਆਂ ਦੇ ਮਿੱਤਰਾ ਵਹਿ ਜਾ ਗੋਡੀ ਲਾ ਕੇ ਪਰ ਖੇਡ ਮੈਦਾਨ ਦੇ ਵਿੱਚ ਕਹਿੰਦੇ ਮਹਿੰਦਰ ਸਿੰਘ ਮੌੜ ਦੇ ਪਿੰਡ ਦਾ ਇਹ ਨੌਜਵਾਨ ਲਾਹ ਤਕੜਾ ਜੱਫਾ ਆਪਣੀ ਟੀਮ ਦੇ ਲਈ ਪਾਉਣ ਦਾ ਵਾਅਦਾ ਕਰਦਾ ਹੋਇਆ ਅਗਲਾ ਮੈਚ ਖੀਰਾਂ ਵਾਲੀ ਤੇ ਬਾਮੂਵਾਲ ਲਈ ਬੱਗੇ ਬਾਈ ਸਟੇਜ ਤੇ ਆ ਯਾਰ ਉਧਰ ਸਰਦਾਰ ਹਰਵਿੰਦਰ ਸਿੰਘ ਜੀ ਲੰਬੜਦਾਰ ਉਹਨਾਂ ਨੇ ਅੱਜ ਬੋਲੇ ਦੇ ਲਈ ਮਾਨ ਸਨਮਾਨ ਮੋਟਰਸਾਈਕਲ ਦਾ ਦੇਣਾ ਹੈ ਉਹਨਾਂ ਦੇ ਫਾਦਰ ਸਾਹਿਬ ਸਰਦਾਰ ਪਰਮਜੀਤ ਸਿੰਘ ਜੀ ਲੰਬੜਦਾਰ ਉਹ ਵੀ ਸਾਡੇ ਦਰਮਿਆਨ ਚੇਚੇ ਤੌਰ ਤੇ ਪੁੱਜਿਆ ਸੀ ਉਹਨਾਂ ਨੂੰ ਇੱਥੇ ਪੁੱਜਣ ਤੇ ਜੀਆਂ ਨੂੰ ਆਖਦੇ ਆ ਸਰਦਾਰ ਪਰਮਜੀਤ ਸਿੰਘ ਜੀ ਲੰਬੜਦਾਰ ਉਹਨਾਂ ਦੇ ਪਰਿਵਾਰ ਵੱਲੋਂ ਅੱਜ ਕਹਿੰਦੇ ਬੋਲੇ ਨੂੰ ਮੋਟਰਸਾਈਕਲ ਦੇ ਮਾਨ ਸਨਮਾਨ ਦਿੱਤੇ ਜਾਣਗੇ ਤੇ ਤੇਜਿੰਦਰ ਨਿੱਜਰ ਵੱਲੋਂ ਕਹਿੰਦੇ ਅੱਜ ਹੈਪੀ ਦਾ ਮਾਨ ਸਨਮਾਨ ਜਿਹੜਾ ਬਲੇਰ ਖੁਨਪੁਰ ਵਾਲੇ ਦਾ ਮੋਟਰਸਾਈਕਲ ਦੇ ਨਾਲ ਹੋਵੇਗਾ ਲਓ ਘੁੱਦੇ ਕਾਲੇ ਸੰਘਿਆਂ ਵਾਲੇ ਦਾ ਛੋਟਾ ਵੀਰ ਪਲਵਿੰਦਰ ਇਸ ਵੇਲੇ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ ਖੀਰਾਂ ਵਾਲੀ ਪਹੁੰਚ ਗਈ ਤਾਂ ਹੱਥ ਖੜਾ ਕਰਕੇ ਜਰੂਰ ਦੱਸ ਦਿਓ ਬਾਮੂਵਾਲ ਪਹੁੰਚ ਗਈ ਜੀ ਬਾਮੂਵਾਲ ਦੀ ਟੀਮ ਨੂੰ ਬੇਨਤੀ ਆ ਵੀ ਅੱਧੇ ਮਿੰਟ ਦਾ ਟਾਈਮ ਹੈ ਤੁਹਾਡੇ ਲਈ ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ ਪਹੁੰਚ ਜਾਣ ਬਾਮੂਵਾਲ ਜਿਹੜਾ ਕਹਿੰਦੇ 19 ਫਰਵਰੀ ਨੂੰ ਮਾਨ ਸਨਮਾਨ ਗੁੱਗੂ ਦਾ ਅਤੇ ਛੰਨੋ ਦਾ ਹੋਣਾ ਮੇਰੇ ਵੀਰੋ ਉਹ ਸੰਜੀਵ ਪੰਡਤ ਤੇ ਜੀਵਨ ਹੋਣਾ ਵੱਲੋਂ ਵਿਸ਼ੇਸ਼ ਤੌਰ ਤੇ ਬੁਲਟ ਮੋਟਰਸਾਈਕਲਾਂ ਦੇ ਨਾਲ ਮਾਨ ਸਨਮਾਨ ਕੀਤਾ ਜਾਵੇਗਾ ਲਓ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਸਿੱਖੀ ਸਰੂਪ ਦੇ ਵਿੱਚ ਵਧਿਆ ਹੋਇਆ ਨੌਜਵਾਨ ਪਾਉਂਦਾ ਹੋਇਆ ਕਬੱਡੀ ਕਿ ਪੈਂਦੀਆਂ ਕਬੱਡੀਆਂ ਨੇ ਚੜ ਕੇ ਵੇਖਦਾ ਜਮਾਨਾ ਸਾਰਾ ਖੜ ਕੇ 2 ਵਜ ਕੇ ਕਹਿੰਦੇ 55 ਮਿੰਟ ਦਾ ਜਿਹੜਾ ਸਮਾਂ ਹੈ ਉਹ ਹੋ ਚੁੱਕਿਆ ਤੇ ਪਹਿਲੇ ਰਾਉਂਡ ਦੇ ਮੇਰੇ ਵੀਰੋ ਮੇਰਾ ਖਿਆਲ ਹੈ 2-3 ਮੈਚ ਆ ਜਿਹੜੇ ਰਾਣਾ ਜੀ ਉਹ ਬਾਕੀ ਰਹਿ ਗਏ ਆ ਆਓ ਆਪਾਂ ਖੇਡ ਮੈਦਾਨ ਦੇ ਵਿੱਚ ਦੇਖਾਂਗੇ ਬੜੇ ਫਸਵੇਂ ਮੁਕਾਬਲੇ ਨਰੋਲ ਪਿੰਡਵਾਰ
ਅੱਜ ਕਹਿੰਦੇ ਬਲੇਰ ਖਾਨਪੁਰ ਦੇ ਖੇਡ ਮੈਦਾਨ ਅੰਦਰ ਜਿਹੜੀਆਂ ਸਾਰੀਆਂ ਟੀਮਾਂ ਖੇਡ ਰਹੀਆਂ ਤੇ ਵੇਖਦਾ ਵੀ ਕਿਹੜੀ ਟੀਮ ਅੱਜ ਫਸਟ ਪ੍ਰਾਈਜ਼ ਜਿੱਤੀ ਹੈ ਤੇ ਕਿਹੜੀ ਟੀਮ ਸੈਕੰਡ ਪ੍ਰਾਈਜ਼ ਜਿੱਤੀ ਹੈ। ਇਹ ਸਮੇਂ ਦੀ ਗੱਲ ਹੋਣੀ ਹੈ। ਪਹਿਲਾ ਪ੍ਰਾਈਜ਼ 35,000 ਦਾ ਸਰਦਾਰ ਸਰਵਣ ਸਿੰਘ ਜੀ ਦੇ ਪਰਿਵਾਰ ਵੱਲੋਂ ਹੋਣਾ ਹੈ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਤੇ 75 ਕਿਲੋ ਦਾ ਪਹਿਲਾ ਇਨਾਮ ਸਵਰਗਿਆ ਸਰਦਾਰ ਸੁਦਾਗਰ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ ਮੇਰੇ ਵੀਰੋ ਇਹ ਮਾਂ ਦੇ ਗੱਫੇ ਜਿਹੜੇ ਦਿੱਤੇ ਜਾਣਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਓ ਤਾਜਾ ਕਾਲੇ ਸਿੰਘਾਂ ਵਾਲਾ ਕੈਨੇਡਾ ਦੇ ਵਿੱਚ ਖੇਡਿਆ ਇਸ ਸਾਲ, ਬਹੁਤ ਤਕੜਾ ਨੌਜਵਾਨ, ਤੇ ਇਸ ਨੌਜਵਾਨ ਦਾ ਕਹਿੰਦੇ ਰਿਕਾਰਡ ਹੈ ਇੱਕ ਹਫ਼ਤੇ ਦੇ ਵਿੱਚ ਇੱਕ ਨੈਨੋ ਕਾਰ ਤੇ ਇੱਕ ਕਹਿੰਦੇ ਬੁਲਟ ਮੋਟਰਸਾਈਕਲ ਦਾ ਜੇਤੂ ਰਿਹਾ। ਤੇ ਬਾਅਦ ਦੇ ਵਿੱਚ ਆ ਕੇ ਸੀਚੇਵਾਲ ਦੇ ਟੂਰਨਾਮੈਂਟ ਤੇ ਸੱਟ ਲੱਗ ਗਈ। ਸੱਟ ਲੱਗਣ ਤੋਂ ਬਾਅਦ ਸਟਰਗਲ ਕੀਤਾ ਹੈ, ਮਿਹਨਤ ਕੀਤੀ ਹੈ ਤੇ ਫਿਰ ਮੇਰੇ ਵੀਰੋ ਇਹਨਾਂ ਖੇਡ ਮੈਦਾਨਾਂ ਦਾ ਸ਼ਿੰਗਾਰ ਬਣਿਆ ਹੈ। ਗੁਰਤਾਜ ਸਿੰਘ ਤਾਜਾ ਕਾਲੇ ਸਿੰਘਾਂ ਦਾ, ਬਾਨਾ ਢਾਲੀਵਾਲ ਦਾ, ਤਾਜਾ ਕਾਲੇ ਸਿੰਘਾਂ ਦਾ, ਮਨੀ ਸੰਧੂ ਚੱਠੇ ਦਾ ਤੇ ਕਹਿੰਦੇ ਦੁੱਲਾ ਬੱਗਿਆਂ ਦਾ ਵੱਖਰੇ ਅੰਦਾਜ਼ ਦੇ ਖਿਡਾਰੀ ਹੈ। ਦੁਨੀਆ ਦੇ ਵਿੱਚ ਗੱਲਾਂ ਹੁੰਦੀਆਂ ਨਾ ਨੌਜਵਾਨਾਂ ਦੀ ਖੇਡ ਦੀਆਂ, ਪਰ ਸਿੱਖੀ ਸਰੂਪ ਦੇ ਵਿੱਚ ਨੌਜਵਾਨ ਅਗਲੀ ਰੇਡ ਪਾਉਣ ਦੇ ਲਈ ਫਿਰ ਵਾਧਾ ਹੋਇਆ। ਉਧਰ ਸਟੇਜ ਤੇ ਬੈਠੀਆਂ ਹੋਈਆਂ ਸਾਰੀਆਂ ਮਾਨਯੋਗ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਵੀ ਪੁੱਜੇ ਤੇ ਆਪਣੀ ਜ਼ਿੰਦਗੀ ਦੀ ਕੀਤੀ ਹੋਈ ਕਮਾਈ ਦੇ ਵਿੱਚੋਂ ਮੇਰੇ ਵੀਰੋ ਇਸ ਟੂਰਨਾਮੈਂਟ ਦੇ ਲਈ ਦਸਵੰਧ ਵੀ ਕੱਢਿਆ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਖੇਡ ਸਟੇਡੀਅਮ ਬਲੇਰ ਖਾਨਪੁਰ ਦੇ ਵਿੱਚ ਲੱਗੀਆਂ ਹੋਈਆਂ ਰੌਣਕਾਂ, ਚੱਲਦਾ ਹੋਇਆ ਮੈਚ ਸਮਾਪਤ। ਕਾਲੇ ਸਿੰਘਾਂ ਦੀ ਟੀਮ ਇਸ ਮੈਚ ਦੇ ਵਿੱਚੋਂ ਦਰਸ਼ਕ ਵੀਰ ਤੇ ਪ੍ਰਬੰਧਕ ਵੀਰ ਨੋਟ ਕਰਨਗੇ। ਕਾਲੇ ਸਿੰਘਾਂ ਦੀ ਟੀਮ ਜੇਤੂ, ਖੀਰਾਂ ਵਾਲੀ ਤੇ ਬਾਮੂਵਾਲ ਦੀਆਂ ਟੀਮਾਂ ਗਰਾਊਂਡ ਦੇ ਲਾਗੇ ਆ ਜਾਣ। ਬਾਮੂਵਾਲ ਦੀ ਟੀਮ ਪਹੁੰਚ ਗਈ ਜੀ। ਬਾਮੂਵਾਲ ਜਲਦੀ ਦੇ ਨਾਲ ਹੀ ਮੈਚ ਜਿਹੜਾ ਹੈ ਚਾਚਾ ਲਖਣ ਕੇ ਪੱਡੇਵਾਲ ਮਹਾਨ ਕਬੱਡੀ ਖਿਡਾਰੀਆਂ ਦੇ ਨਾਲ ਪਿਆਰ ਰੱਖਦਾ ਹੈ, ਉਹ ਵੀ ਕਹਿੰਦੇ ਅੱਜ ਵੱਡੀਆਂ ਸੇਵਾਵਾਂ ਆਪਣੀਆਂ ਇਸ ਟੂਰਨਾਮੈਂਟ ਦੇ ਲਈ ਦੇ ਰਿਹਾ ਹੈ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਉਧਰ ਸੁਖੇ ਘੁੱਗਸ਼ੋਰ ਨੇ ਵੀ ਕਹਿੰਦੇ ਥੋੜੇ ਸਮੇਂ ਦੇ ਵਿੱਚ ਪੁੱਜ ਜਾਣਾ ਹੈ। ਅੱਜ ਦੁਨੀਆ ਦੇ ਮਹਾਨ ਖਿਡਾਰੀ ਮਹਾਨ ਕੋਚ ਇਸ ਖੇਡ ਮੈਦਾਨ ਦੇ ਵਿੱਚ ਪੁੱਜਣਗੇ, ਕਿਉਂਕਿ ਪਿਆਰ ਹੈ ਬਲੇਰ ਖਾਨਪੁਰ ਦੀ ਟੀਮ ਦੇ ਨਾਲ। ਜਿੰਨੇ ਵੀ ਖਿਡਾਰੀ ਪਹੁੰਚ ਰਹੇ ਹੈ ਸਾਰੇ ਖਿਡਾਰੀਆਂ ਨੂੰ ਜੀਆਂ ਨੂੰ ਆਖਿਆ ਜਾ ਰਿਹਾ ਹੈ ਬਲੇਰ ਖਾਨਪੁਰ ਦੀ ਟੀਮ ਵੱਲੋਂ। ਆਓ ਸਮੁੱਚੀ ਗ੍ਰਾਮ ਪੰਚਾਇਤ ਵੱਲੋਂ ਤੇ ਨਾਲ ਧੰਨ ਧੰਨ ਬਾਬਾ ਲੱਖੋ ਜੀ ਸਪੋਰਟਸ ਕਲੱਬ ਉਹਨਾਂ ਵੱਲੋਂ ਤੇ NRI ਵੱਲੋਂ ਜੀਆਂ ਨੂੰ ਆਖਿਆ ਜਾ ਰਿਹਾ। ਤੇ ਬਾਬਾ ਜੀ ਪਾਣੀ ਦੇ ਸੇਵਾਦਾਰ ਹੈ, ਪਾਣੀ ਕਹਿੰਦੇ ਪਿਆਸੇ ਨੂੰ ਪਾਣੀ ਪਿਆ ਦੇਣਾ ਇਸ ਤੋਂ ਵੱਡੀ ਸੇਵਾ ਕੋਈ ਨਹੀਂ ਹੋ ਸਕਦੀ। ਲੈ ਵੀ ਸੇਵਕਾ ਹੈ, ਵਿਖਾ ਦੇ ਬਾਬੇ ਦੀ ਫੋਟੋ ਪੂਰੀ ਦੁਨੀਆ ਨੂੰ। kabaddi365.com ਕਹਿੰਦੇ ਪੂਰੀ ਦੁਨੀਆ ਦੇ ਵਿੱਚ ਅੱਜ ਦੇ ਇਸ ਟੂਰਨਾਮੈਂਟ ਨੂੰ ਲਾਈਵ ਦਿਖਾ ਰਹੀ ਹੈ। ਪੰਜਾਬ ਦੀ ਨਹੀਂ ਦੁਨੀਆ ਦੀ ਅਤੇ ਕਬੱਡੀ ਦੀ ਪਹਿਲੀ ਵੈਬਸਾਈਟ ਹੈ ਜਿਸ ਨੇ ਕਬੱਡੀ ਦੇ ਟੂਰਨਾਮੈਂਟਾਂ ਨੂੰ ਲਾਈਵ ਦਿਖਾਇਆ ਹੈ, ਇਹਨਾਂ ਦਾ ਵੀ ਧੰਨਵਾਦ। ਖੀਰਾਂ ਵਾਲੀ ਦੀ ਟੀਮ ਜਿਹੜੀ ਪਹੁੰਚ ਗਈ ਹੈ ਜੀ ਸਕੂਲ ਵਾਲੀ ਸਾਈਡ ਯਾਨੀ ਕਿ ਮੰਡੀ ਵਾਲੀ ਸਾਈਡ, ਔਰ ਦੂਸਰੇ ਪਾਸੇ ਜੋ ਖੇਤਾਂ ਵਾਲੀ ਸਾਈਡ ਹੈ ਕਪੂਰਥਲੇ ਵਾਲੀ ਸਾਈਡ ਜੋ ਟੀਮ ਪੁੱਜ ਗਈ ਹੈ ਉਹ ਟੀਮ ਬਾਮੂਵਾਲ ਦੀ ਸਾਬੀ ਕਲੱਬ ਮੱਲੀਆਂ ਪਹੁੰਚੀ ਹੋਈ ਹੈ। ਸੁਰਖਪੁਰ ਦੀ ਟੀਮ ਨੂੰ ਬੇਨਤੀ ਹੈ ਵੀ ਉਹ ਗਰਾਊਂਡ ਦੇ ਲਾਗੇ ਆ ਜਾਵੇ। ਸੁਰਖਪੁਰ ਦੀ ਟੀਮ ਜੇਕਰ ਪਹੁੰਚ ਗਈ ਤਾਂ ਹੱਥ ਖੜਾ ਕਰਕੇ ਦੱਸ ਦੇਵੇ। ਸੁਰਖਪੁਰ ਹਜੇ ਤੱਕ ਗਰਾਊਂਡ ਦੇ ਵਿੱਚ ਨਹੀਂ ਆਈ, ਬੇਨਤੀ ਹੈ ਗਰਾਊਂਡ ਦੇ ਵਿੱਚ ਜਲਦੀ ਦੇ ਨਾਲ ਪਹੁੰਚ ਜਾਵੇ। ਬਲੇਰ ਖਾਨਪੁਰ ਏ ਤੇ ਮਹਿਮਦਵਾਲ ਦਾ ਜਿਹੜਾ ਮੈਚ ਹੈ ਉਹ ਬਿਲਕੁਲ ਲਾਸਟ ਤੇ ਕਰਵਾਇਆ ਜਾਣਾ ਹੈ, ਇਹ ਵੀ ਟੀਮਾਂ ਨੋਟ ਕਰ ਲੈਣਗੀਆਂ। ਬਲੇਰ ਖਾਨਪੁਰ ਤੇ ਮਹਿਮਦਵਾਲ ਦਾ ਮੈਚ ਜਿਹੜਾ ਹੈ ਉਹ ਲਾਸਟ ਤੇ ਕਰਵਾਇਆ ਜਾਵੇਗਾ। ਭਾਈ ਦੂਜੇ ਰਾਉਂਡ ਦੇ ਬੀ ਗਰਾਊਂਡ ਦੇ ਮੈਚ ਸਾਰੀਆਂ ਟੀਮਾਂ ਸੁਣ ਲੈਣ। ਬੀ ਗਰਾਊਂਡ 'ਚ ਬਿਹਾਰੀਪੁਰ ਵਰਸ ਆਲਮਗੀਰ, ਮਲਸੀਆਂ ਵਰਸ ਸੈਦੋਵਾਲ, ਵਜੋਲਾ ਵਰਸ ਲੀਲਾ ਮੇਘ ਸਿੰਘ, ਢੰਡੋਵਾਲ ਵਰਸ ਚੀਮਾ ਕਲਾਂ, ਮਾਲੂਪੁਰ ਵਰਸ ਖੈੜਾ ਦੋਨਾ। ਇਹ 10 ਟੀਮਾਂ ਬੀ ਗਰਾਊਂਡ 'ਚ ਆ ਜਾਣ। 5 ਮੈਚ ਇਹ ਬੀ ਗਰਾਊਂਡ 'ਚ ਹੋਣੇ ਆ। ਪਹਿਲਾ ਮੈਚ ਬਿਹਾਰੀਪੁਰ ਵਰਸ ਆਲਮਗੀਰ, ਮਲਸੀਆਂ ਵਰਸ ਸੈਦੋਵਾਲ। ਲਓ ਖੇਡ ਮੈਦਾਨ ਦੇ ਵਿੱਚ ਨੌਜਵਾਨ ਇਸ ਵੇਲੇ ਰੇਡ ਪਾਉਣ ਦੇ ਲਈ ਵਾਧਾ ਹੋਇਆ। ਉਧਰ ਸ਼ਾਨਦਾਰ ਟਰਾਫੀਆਂ ਕੱਪ ਪਏ ਨੇ। ਅੱਜ ਕਿਹਦੇ ਘਰ ਦਾ ਸ਼ਿੰਗਾਰ ਬਣਨਗੇ ਇਹ ਸਮੇਂ ਦੀ ਗੱਲ ਹੋਣੀ ਮੇਰੇ ਵੀਰੋ। ਔਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ
ਨੌਜਵਾਨ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਵੱਜ ਗਈ ਕੈਂਚੀ ਤੇ ਹੁਣ ਸਾਡੇ ਰਾਣਾ ਜੀ ਬਰਮਾਲੀਪੁਰ ਵਾਲੇ ਫੈਸਲਾ ਕਰਨਗੇ ਵੀ ਪੁਆਇੰਟ ਰੇਡਰ ਦੇ ਹਿੱਸੇ ਜੁੜਨਾ ਹੈ ਜਾਂ ਫਿਰ ਸਟਾਪਰ ਦੇ ਹਿੱਸੇ। ਉਧਰ 7 ਤਰੀਕ ਨੂੰ ਮੇਰੇ ਵੀਰੋ ਪੂਨੀਆਂ ਰੇੜਮਾਂ ਦੇ ਵਿੱਚ ਵੀ ਰੌਣਕਾਂ ਜਿਹੜੀਆਂ ਲੱਗਣਗੀਆਂ। ਇਸ ਇਲਾਕੇ ਦੇ ਪਿੰਡਾਂ ਦੇ ਵਿੱਚ ਜਿਹੜੇ ਮੈਚ ਹੈ ਉਹ ਸ਼ੁਰੂ ਹੋ ਗਏ ਹੈ। ਲਓ ਵੇਖਦਾ ਖੇਡ ਮੈਦਾਨ ਦੇ ਵਿੱਚ ਨੌਜਵਾਨ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਪੁਆਇੰਟ ਰੇਡਰ ਦਾ। ਅਗਲੇ ਮੈਚ ਦੀਆਂ ਟੀਮਾਂ ਸਾਬੀ ਕਲੱਬ ਮੱਲੀਆਂ ਪਹੁੰਚ ਗਿਆ। ਸੁਰਖਪੁਰ ਦੀ ਟੀਮ ਜਿਹੜੀ ਗਰਾਊਂਡ ਦੇ ਵਿੱਚ ਪਹੁੰਚ ਜਾਵੇ, ਸੁਰਖਪੁਰ ਦੀ ਟੀਮ ਜਿਹੜੀ ਉਹ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਪਹੁੰਚ ਜਾਵੇ। ਬੁੱਗੇ ਵਰਗੇ ਖਿਡਾਰੀ, ਨੌਜਵਾਨ ਅੰਗਰੇਜ਼ ਮੱਲੀਆਂ ਵਰਗੇ ਖਿਡਾਰੀ ਉਹ ਵੀ ਸਾਡੇ ਦਰਮਿਆਨ ਪੁੱਜ ਗਏ ਹੈ। ਮੇਰੇ ਵੀਰੋ ਸਾਬੀ ਦੀ ਯਾਦ ਹੈ ਤੇ ਉਹਦੀ ਯਾਦ ਦੇ ਵਿੱਚ ਕਹਿੰਦੇ ਖੇਡ ਕਲੱਬ ਬਣੀ ਹੋਈ। ਪਰ ਵੇਖਣਾ ਦੋਨੋਂ ਖਿਡਾਰੀਆਂ ਦਾ ਲੱਗਿਆ ਪਿਆ ਜ਼ੋਰ ਹੈ। ਇੱਕ ਪਾਸੇ ਕਹਿੰਦੇ ਸਮਾਂ ਤੇ ਦੂਜੇ ਪਾਸੇ ਭੱਜਾ ਜਾਂਦਾ ਨੌਜਵਾਨ ਆਪਣੀ ਟੀਮ ਦੇ ਲਈ 1 ਲੱਖਾਂ ਜੇ ਪਾਉਣ ਦਾ ਵਾਅਦਾ ਕਰ ਰਿਹਾ ਹੈ। ਤੇ ਅਗਲੀ ਰੇਡ ਬੰਟੂ ਖੀਰਾਮਾਲੀ ਦਾ। ਕਦੇ ਕਹਿੰਦੇ ਖੇਡੀ ਕਬੱਡੀ ਭਜਨ ਸਿੰਘ ਭੱਜੀ ਖੀਰਾਮਾਲੀਏ ਨੇ ਤੇ ਮੇਰੇ ਵੀਰੋ ਗੱਗੀ ਖੀਰਾਮਾਲੀਏ ਨੇ ਕਹਿੰਦੇ 2 ਟਰੈਕਟਰ ਆ ਜਿਹੜੇ ਵਰਲਡ ਕੱਪ ਦੇ ਵਿੱਚੋਂ ਜਿੱਤੇ ਹੈ ਤੇ 1 ਟਰੈਕਟਰ ਕਹਿੰਦੇ ਪੰਜਾਬ ਦੇ ਰਾਏਕੋਟ ਦੇ ਟੂਰਨਾਮੈਂਟ ਤੋਂ ਜਿੱਤਿਆ ਹੈ। 3 ਟਰੈਕਟਰਾਂ ਦਾ ਜੇਤੂ ਰਿਹਾ ਹੈ ਗੱਗੀ ਖੀਰਾਮਾਲੀਆ। ਮੇਰੇ ਵੀਰੋ ਮਹਾਨ ਕਬੱਡੀ ਖਿਡਾਰੀ ਦੇ ਪਿੰਡ ਦੀ ਟੀਮ ਹੈ। ਤਾਰੀ ਸਿੱਪੀ ਗੋਲੀ ਹੋਣਾ ਦਾ ਨਾਂ, ਚੰਨੇ ਹੋਣਾ ਦਾ ਨਾਂ ਜਿਹੜਾ ਕਬੱਡੀ ਦੀਆਂ ਗਰਾਊਂਡਾਂ ਦੇ ਵਿੱਚ ਪ੍ਰਸਿੱਧ ਹੈ। ਆਓ ਵੇਖਦਾ ਇਸ ਵੇਲੇ ਬਾਮੂਵਾਲ ਦਾ ਧਾਵੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੁੰਦੇ ਹੋਏ ਚਪੇੜੋ ਚਪੇੜੀ ਮੁਕਾਬਲਾ ਸਖਤ ਤੇ ਪੁਆਇੰਟ ਬਾਮੂਵਾਲ ਦੀ ਟੀਮ ਦੇ ਹਿੱਸੇ ਜਾ ਜੁੜਿਆ। ਸੁਰਖਪੁਰ ਦੀ ਟੀਮ ਨੂੰ ਅਸੀਂ ਵਾਰ-ਵਾਰ ਬੇਨਤੀ ਕਰ ਰਹੇ ਹਾਂ ਕਿ ਆਪਾਂ ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ ਪਹੁੰਚ ਜਾਈਏ। ਸੁਰਖਪੁਰ ਦਾ ਮੁਕਾਬਲਾ ਹੈ ਜਿਹੜਾ ਖੇਡ ਮੈਦਾਨ ਦੇ ਵਿੱਚ ਸਾਬੀ ਕਲੱਬ ਮੱਲੀਆਂ ਦੇ ਨਾਲ ਸਿੱਧਵਾਂ ਦੋਨਾ ਏ ਤੇ ਪੱਟੀ, ਸਿੱਧਵਾਂ ਦੋਨਾ ਬੀ ਤੇ ਸੰਧੂ ਚੱਠਾ, ਬਲੇਰ ਖਾਨਪੁਰ ਏ ਤੇ ਮਹਿਮਦਵਾਲ, ਇਹ ਸਾਰੀਆਂ ਟੀਮਾਂ ਜਿਹੜੀਆਂ 1 ਨੰਬਰ ਗਰਾਊਂਡ ਦੀਆਂ ਹੋਣਗੀਆਂ। ਸੀਟੀ ਕਲੀ ਪਾ ਦੇਵੇ ਬੀ ਗਰਾਊਂਡ ਦੇ ਵਿੱਚ, ਨਾਲੇ ਪਾਣੀ ਲੈ ਜਾਵੇ ਬੀ ਗਰਾਊਂਡ ਦੇ ਵਿੱਚ। ਭਾਈ 2 ਮਿੰਟ ਆ ਬੀ ਗਰਾਊਂਡ ਦੇ ਵਿੱਚ। ਬਿਹਾਰੀਪੁਰ ਵਰਸ ਆਲਮਗੀਰ, ਮਲਸੀਆਂ ਵਰਸ ਸੈਦੋਵਾਲ, ਬਜੋੜਾ ਵਰਸ ਲੀਲਾ ਮੇਘ ਸਿੰਘ। ਚੌਥਾ ਮੈਚ ਢੰਡੋਵਾਲ ਵਰਸ ਚੀਮਾ ਕਲਾਂ, ਪੰਜਵਾਂ ਖੇੜਾ ਦੋਨਾ ਵਰਸ ਮਾਲੂਪੁਰ। ਇਹ 10 ਟੀਮਾਂ ਬੀ ਗਰਾਊਂਡ 'ਚ ਚੱਲ ਜਾਣ। ਇਹ ਦੂਜੇ ਰਾਉਂਡ ਦੀਆਂ ਟਾਈਆਂ ਜੀ, ਇਹ ਵੀ ਕਨਫਰਮ ਕਰ ਦਿਓ। ਮੇਰਾ ਖਿਆਲ ਹੈ ਦੂਜੇ ਰਾਉਂਡ ਦੀਆਂ ਜਾਂ ਪਹਿਲੇ ਰਾਉਂਡ ਦੀਆਂ? ਦੂਜੇ ਰਾਉਂਡ ਦੀਆਂ ਹੋਣਗੀਆਂ। ਦੂਜੇ ਰਾਉਂਡ ਦੀਆਂ ਜਿਹੜੀਆਂ 2 ਨੰਬਰ ਗਰਾਊਂਡ ਦੇ ਵਿੱਚ ਦੂਜਾ ਦੁਬਾਰੇ ਬੋਲ ਦਿਓ ਤਾਂ ਕਿ ਦੂਜੇ ਰਾਉਂਡ ਦੀਆਂ ਬੀ ਗਰਾਊਂਡ 'ਚ ਪਹਿਲੇ 10 ਟੀਮਾਂ 5 ਮੈਚ। ਠੀਕ ਹੈ ਜੀ। ਜਿਹੜੀਆਂ ਟੀਮਾਂ 2 ਨੰਬਰ ਗਰਾਊਂਡ ਦੇ ਵਿੱਚ ਬੋਲੀਆਂ ਗਈਆਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਾਂ ਸਮੇਂ ਸਿਰ ਗਰਾਊਂਡ ਦੇ ਵਿੱਚ ਪਹੁੰਚੀਏ, ਕਿਉਂਕਿ ਦੇਖੋ ਪ੍ਰਬੰਧਕਾਂ ਨੇ ਲਿਖਿਆ ਸੀ ਸਿਰਫ 32 ਟੀਮਾਂ ਜਿਹੜੀਆਂ ਐਂਟਰ ਕੀਤੀਆਂ ਜਾਣਗੀਆਂ। ਬਕਾਇਦਾ ਤੌਰ ਤੇ ਇਸ਼ਤਿਹਾਰ ਦੇ ਵਿੱਚ ਲਿਖਿਆ ਗਿਆ ਹੈ ਵੀ 32 ਟੀਮਾਂ ਹੀ ਐਂਟਰ ਕੀਤੀਆਂ ਜਾਣਗੀਆਂ। ਪਰ ਤੁਸੀਂ ਆਏ ਹੋ ਬਲੇਰ ਖਾਨਪੁਰ ਦੇ ਵਿੱਚ, ਬਲੇਰ ਖਾਨਪੁਰ ਨਗਰ ਤੁਹਾਡਾ ਸਤਿਕਾਰ ਕਰਦਾ ਹੈ ਤੇ ਇੱਕ ਬੇਨਤੀ ਹੁਣ ਤੁਹਾਡੇ ਲਈ ਆ ਵੀ ਜਦੋਂ ਵੀ ਆਵਾਜ਼ ਦਿੱਤੀ ਜਾਂਦੀ ਹੈ ਤੁਸੀਂ ਨਾਲ ਦੀ ਨਾਲ ਹੀ ਖੇਡ ਮੈਦਾਨ ਦੇ ਵਿੱਚ ਪਹੁੰਚੋ। ਮੇਰੇ ਵੀਰੋ ਇਸ ਮੈਚ ਚੋਂ ਖੀਰਾਵਾਲੀ ਦੀ ਟੀਮ ਨੋਟ ਕਰ ਲਿਓ ਜੀ, ਜੇਤੂ ਰਹੀ ਹੈ ਖੀਰਾਵਾਲੀ ਦੀ ਟੀਮ। ਸੁਰਖਪੁਰ ਵਰਸਸ ਸਾਬੀ ਕਬੱਡੀ ਕਲੱਬ ਮੱਲੀਆਂ ਦੀਆਂ ਟੀਮਾਂ ਦੇ ਦਰਮਿਆਨ ਇਹ ਮੈਚ ਜਿਹੜਾ ਹੁਣ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਵੇਗਾ। ਦੋਲੇ ਭਾਈ ਸਟੇਜ ਤੇ ਆਈ। ਸਾਬੀ ਕਬੱਡੀ ਕਲੱਬ ਮੱਲੀਆਂ ਵਰਸਸ ਸੁਰਖਪੁਰ, ਦੋਨੋਂ ਨਗਰਾਂ ਦਾ ਨਾਂ ਜਿਹੜਾ ਹੈ ਕਬੱਡੀ ਦੇ ਮੈਦਾਨਾਂ ਦੇ ਵਿੱਚ ਗੂੰਜਦਾ ਹੈ, ਬੜੇ ਅਦਬ ਤੇ ਸਤਿਕਾਰ ਦੇ ਨਾਲ ਲਿਆ ਜਾਂਦਾ ਹੈ। ਦੋਨੋਂ ਪਿੰਡਾਂ ਦਾ ਨਾਂ ਪਹਿਲੇ ਸਮਿਆਂ ਦੇ ਵਿੱਚ ਵੀ ਤਕੜੇ ਖਿਡਾਰੀ ਪੈਦਾ ਕੀਤੇ ਤੇ ਅੱਜ ਦੇ ਸਮੇਂ ਦੇ ਵਿੱਚ ਵੀ ਦੋਨੋਂ ਨਗਰਾਂ ਦਾ ਨਾਂ ਸਮੇਂ ਦੇ ਸਟਾਰ ਪੈਦਾ ਕੀਤੇ ਹੈ। ਉਧਰ ਸੰਜੀਵ ਪੰਡਤ ਆਪਣੀ ਟੀਮ ਨੂੰ ਲੈ ਕੇ ਪੁੱਜਿਆ ਹੈ, ਇਧਰ ਸਾਬੀ ਕਬੱਡੀ ਕਲੱਬ ਮੱਲੀਆਂ ਦੀ ਟੀਮ ਖੇਡ ਮੈਦਾਨ ਦੇ ਵਿੱਚ ਪੁੱਜ ਗਈ ਹੈ। ਅੰਗਰੇਜ਼ ਵਰਗੇ ਨੌਜਵਾਨ ਖਿਡਾਰੀ ਜਿਹੜੇ ਇੰਟਰਨੈਸ਼ਨਲ ਪੱਧਰ ਦੇ ਜਿਨ੍ਹਾਂ ਨੂੰ ਤੁਸੀਂ ਲੀਗ ਦੇ ਵਿੱਚ ਖੇਡਦਾ ਵੇਖਿਆ ਹੈ, ਤੇ ਨੌਜਵਾਨ ਬੁੱਗਾ ਮੱਲੀਆਂ ਵਾਲਾ ਸਮੇਂ ਦਾ ਸਟਾਰ ਹੈ। ਦਸ਼ਮੇਸ਼ ਕਬੱਡੀ ਕਲੱਬ ਨਕੋਦਰ ਕੈਲੀਫੋਰਨੀਆ ਦੀ ਟੀਮ ਵੱਲੋਂ ਖੇਡਦਾ ਹੈ। ਖਾਨੋਵਾਲੀਆ ਜਿੰਦਰ ਦੀ ਟੀਮ ਵੱਲੋਂ, ਟੁੱਟ ਬ੍ਰਦਰ ਦੀ ਟੀਮ ਵੱਲੋਂ। ਆਓ ਸਿਰੇ ਦਾ ਮੈਚ। ਭਾਈ 2 ਮਿੰਟਾਂ ਹੀ ਟੀਮਾਂ ਕੱਢ ਦੇਣੀਆਂ ਬੀ ਗਰਾਊਂਡ ਦੀਆਂ ਜਿਹੜੀਆਂ ਟੀਮਾਂ ਬੋਲੀਆਂ ਵਾ। ਬਿਹਾਰੀਪੁਰ ਵਰਸ ਆਲਮਗੀਰ, ਮਲਸੀਆਂ ਵਰਸ ਸੈਦੋਵਾਲ, ਬਜੋਲਾ ਵਰਸ ਲੀਲਾ ਮੇਘ ਸਿੰਘ। 2 ਮਿੰਟ ਆ, ਰੈਫਰੀ ਸਾਰੇ ਬੀ ਗਰਾਊਂਡ 'ਚ ਚੱਲ ਜਾਣ। ਇਹ ਦੋਵੇਂ ਟੀਮਾਂ ਕੱਢ ਦੇਣੀਆਂ ਸੀ ਪਹਿਲੀਆਂ, ਬਿਹਾਰੀਪੁਰ ਵਰਸ ਆਲਮਗੀਰ।
ਲਓ ਸੁਰਖਪੁਰ ਦੀ ਟੀਮ ਦਰਸ਼ਕ ਵੀਰੋ ਨੋਟ ਕਰਿਓ ਜਿਹੜੀ ਪਹੁੰਚ ਚੁੱਕੀ ਹੈ ਕਪੂਰਥਲੇ ਵਾਲੀ ਸਾਈਡ, ਔਰ ਦੂਸਰੇ ਪਾਸੇ ਸਕੂਲ ਵਾਲੀ ਸਾਈਡ ਜੋ ਟੀਮ ਪੁੱਜ ਗਈ ਹੈ ਉਹ ਟੀਮ ਕਹਿੰਦੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਸਾਬੀ ਕਬੱਡੀ ਕਲੱਬ ਮੱਲੀਆਂ। ਇਹ ਹੈ ਸਾਬੀ ਦਾ ਛੋਟਾ ਵੀਰ ਯੋਧਾ ਮੇਰੇ ਵੀਰੋ ਮੱਲੀਆਂ ਵਾਲਾ, ਇਸ ਵੇਲੇ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ ਯੋਧਾ ਮੱਲੀਆਂ ਵਾਲਾ। ਲਓ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਨੌਜਵਾਨ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। 50 ਸਾਲ ਤੋਂ ਉੱਪਰ ਦੀ ਉਮਰ ਦੇ ਬਾਬਿਆਂ ਦਾ ਵੀ ਬਾਬਾ ਹੀ ਕਹਿ ਸਕਦੇ ਕਿਉਂਕਿ ਉਹ ਨੌਜਵਾਨ ਨਹੀਂ। ਮੈਚ ਉਹ ਵੀ ਖੇਡਿਆ ਜਾਣਾ ਹੈ, ਕਹਿੰਦੇ ਇੱਕ ਪਾਸੇ ਬਲੇਰ ਖਾਨਪੁਰ ਦੀ ਟੀਮ ਹੋਣੀ ਹੈ ਔਰ ਦੂਸਰੇ ਪਾਸੇ ਜਲੰਧਰ ਦੀ ਟੀਮ ਹੋਵੇਗੀ ਮੇਰੇ ਵੀਰੋ। ਆਪਾਂ ਇਹ ਕਹਿ ਸਕਦੇ ਹਾਂ ਕਿ ਜਲੰਧਰ ਤੇ ਕਪੂਰਥਲੇ ਦਾ ਜਿਹੜਾ ਮੈਚ ਹੈ ਉਹ ਥੋੜੇ ਸਮੇਂ ਦੇ ਬਾਅਦ ਆਪਾਂ ਖੇਡ ਮੈਦਾਨ ਦੇ ਵਿੱਚ ਦੇਖਾਂਗੇ। ਅੰਗਰੇਜ਼ ਮੱਲੀਆਂ ਵਾਲਾ ਇੱਕ ਪਿੰਡਾਂ ਵਿੱਚੋਂ ਪਿੰਡ ਸੁਣੀ ਦਾ ਢੈਚਾ, ਉੱਥੋਂ ਦਾ ਅੰਗਰੇਜ਼ ਸੁਣੀ ਦਾ ਖੇਡੇ ਵਿੱਚ ਵਲੈਤਾਂ, ਇੱਕ ਉਹ ਮਲਕੀਤ ਸਿੰਘ ਅੰਗਰੇਜ਼ ਢੈਚਾਂ ਦੀਆਂ ਗੱਲਾਂ ਹੈ। ਪਰ ਸੁਰਖਪੁਰ ਸਾਹਮਣੇ ਕਹਿੰਦੇ ਚਾਰਾਂ ਦੇ ਵਿੱਚੋਂ ਕੌਣ, ਕਹਿੰਦੇ ਮੇਰੇ ਪੰਜਾਬੀ ਵੀਰੋ ਸੰਜੀਵ ਪੰਡਤ ਦੇ ਚੰਡੇ ਹੋਏ ਪੱਠੇ ਨੇ 5ਵੇਂ ਵਿਸ਼ਵ ਕੱਪ ਦੇ ਵਿੱਚੋਂ ਮੇਰੇ ਵੀਰੋ ਟਰੈਕਟਰ ਜਿੱਤਿਆ। ਇਹ ਆ ਬਵਨ ਮੇਰੇ ਵੀਰੋ, ਸੰਜੀਵ ਪੰਡਤ ਦਾ ਪੁੱਤਰ ਹੈ, 17 ਸਾਲਾਂ ਦੀ ਉਮਰ ਹੈ ਤੇ ਖੇਡ ਕਬੱਡੀ ਦੀ ਗਰਾਊਂਡ ਅੰਦਰ ਕਹਿੰਦੇ ਜਿਹੜੀ ਨਿੱਕਰ ਇਸ ਨੌਜਵਾਨ ਨੇ ਪਾਈ ਹੈ ਤੇ ਕੋਈ ਸਮਾਂ ਸੀ ਲੱਲੀਆਂ ਦੇ ਸੰਦੀਪ ਦੇ ਵੀ ਇਹੋ ਜੀ ਸੇਮ ਨਿੱਕਰ ਲਾਲ ਰੰਗ ਦੀ ਜਿਹੜੀ ਪਾਈ ਹੁੰਦੀ ਸੀ ਚਾਚਾ, ਸਮਾਂ ਸੀ ਉਹਦਾ ਵੀ ਜਦੋਂ ਛਾਲ ਮਾਰਦਾ ਸੀ ਤੇ ਐਨ ਸਵਾਦ ਲਿਆ ਦਿੰਦਾ ਸੀ ਸਾਰੀ ਸੰਗਤ ਨੂੰ। ਪਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਸਾਬੀ ਕਬੱਡੀ ਕਲੱਬ ਮੱਲੀਆਂ ਦੀ ਟੀਮ ਦਾ ਨੌਜਵਾਨ ਧਾਵੀ ਅਗਲੀ ਰੇਡ ਪਾਉਣ ਦੇ ਲਈ ਵਾਧਾ ਹੋਇਆ। ਅਗਲਾ ਮੈਚ ਸਿੱਧਵਾਂ ਦੋਨਾ ਏ ਤੇ ਪੱਟੀ, ਸਿੱਧਵਾਂ ਦੋਨਾ ਏ ਤੇ ਪੱਟੀ, ਇਹ ਦੋਨੋਂ ਟੀਮਾਂ ਜਿਹੜੀਆਂ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਣ। ਸਿੱਧਵਾਂ ਦੋਨਾ ਏ ਵਰਸਸ ਪੱਟੀ ਦੀਆਂ ਟੀਮਾਂ ਦੇ ਦਰਮਿਆਨ ਜਿਹੜਾ ਮੁਕਾਬਲਾ ਖੇਡਿਆ ਜਾਣਾ ਹੈ। ਲਓ ਰਮਨ ਇਸ ਵੇਲੇ ਨੌਜਵਾਨ ਮੱਲੀਆਂ ਦਾ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। ਲਓ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਅਗਲੀ ਰੇਡ ਨੌਜਵਾਨ ਦੀ ਇਸ ਵੇਲੇ ਪੈ ਚੁੱਕੀ ਮੇਰੇ ਵੀਰੋ ਕਿ ਰਣ ਜਿੱਤਣ ਨੂੰ ਸੂਰਮਾ ਲੋਕੋ ਹਰਦਮ ਰਹੇ ਤਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜੋ ਪਹਿਲਾ ਕਰਜੇ ਵਾਰ। ਆਓ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਹੁਣ ਚਾਰਾਂ ਦੇ ਵਿੱਚੋਂ ਰਾਣਾ ਜੀ ਬਨਮਾਲੀਪੁਰ ਵਾਲੇ ਫੈਸਲਾ ਕਰ ਰਹੇ ਹੈ ਵੀ ਪੁਆਇੰਟ ਜਿਹੜਾ ਧਾਵੀ ਦਾ ਪੁਆਇੰਟ ਸੁਰਖਪੁਰ ਦੀ ਟੀਮ ਦੇ ਹਿੱਸੇ ਜਾ ਜੁੜਿਆ ਹੈ। ਸੁਰਖਪੁਰ ਦੇ ਮੰਗੀ ਵਰਗੇ, ਸੁਰਖਪੁਰ ਦੇ ਮਹਿੰਦਰ ਵਰਗਿਆਂ ਦਾ ਨਾਂ, ਸੁਰਖਪੁਰ ਦੇ ਪੰਡਤ ਉਹਨਾਂ ਦਾ ਨਾਂ, ਦੁੱਲੇ ਵਰਗਿਆਂ ਦਾ ਨਾਂ, ਸੁਰਖਪੁਰ ਦੇ ਸੰਦੀਪ ਯਾਦੇ ਯੋਧੇ ਉਹਨਾਂ ਦਾ ਨਾਂ ਜਿਹੜਾ ਕਬੱਡੀ ਦੀਆਂ ਗਰਾਊਂਡਾਂ ਦੇ ਵਿੱਚ ਗੂੰਜਦਾ ਹੈ। ਪਰ ਦੂਸਰੇ ਪਾਸੇ ਆਪਾਂ ਵੇਖੀਏ ਸੁਰਖਪੁਰ ਦਾ ਜਾਫੀ ਤੇ ਦੂਜੇ ਪਾਸੇ ਮੱਲੀਆਂ ਦਾ ਧਾਵੀ ਲੱਗਿਆ ਪਿਆ ਜ਼ੋਰ ਬਿਲਕੁਲ ਹੰਧਿਆਂ ਦੇ ਲਾਗੇ ਆ ਕੇ ਤੇ ਪੁਆਇੰਟ ਕਹਿੰਦੇ ਰੇਡਰ ਦੇ ਹਿੱਸੇ ਜਾ ਜੁੜਿਆ, ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਜਾ ਜੁੜਿਆ। ਇਸ ਵੇਲੇ ਸਿਰੇ ਦੇ ਮੁਕਾਬਲੇ ਜਿਹੜੇ ਪਹਿਲੇ ਰਾਉਂਡ ਦੇ ਵਿੱਚ ਖੇਡੇ ਜਾ ਰਹੇ ਹੈ, ਦੂਜੇ ਰਾਉਂਡ ਦੀਆਂ ਟਾਈਆਂ ਪ੍ਰਬੰਧਕਾਂ ਨੇ ਪਾ ਦਿੱਤੀਆਂ। ਜਿਹੜੀਆਂ ਟੀਮਾਂ ਨੂੰ ਅਨਾਉਂਸ ਕੀਤਾ ਗਿਆ ਹੈ 2 ਨੰਬਰ ਗਰਾਊਂਡ ਦੇ ਵਿੱਚ ਪਲੀਜ਼ ਉਹ ਵੀ ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ ਪਹੁੰਚ ਜਾਣ। ਜਿਹੜੀਆਂ 2 ਨੰਬਰ ਗਰਾਊਂਡ ਦੀਆਂ ਟੀਮਾਂ ਨੇ, ਲਓ ਇੱਕ ਪਾਸੇ ਬਮਨ ਤੇ ਦੂਸਰੇ ਪਾਸੇ ਨੌਜਵਾਨ ਬੁੱਗਾ ਮੱਲੀਆਂ ਵਾਲਾ ਜਫਾ ਨਹੀਂ ਲਾ ਸਕਿਆ ਤੇ ਪੁਆਇੰਟ ਜਿਹੜਾ ਉਹ ਧਾਵੀ ਦੇ ਹਿੱਸੇ ਜਾ ਜੁੜਿਆ, ਪੁਆਇੰਟ ਰੇਡਰ ਦਾ। 14-15 ਦਸੰਬਰ ਕਹਿੰਦੇ ਬਿਹਾਰੀਪੁਰ ਦੀ ਧਰਤੀ ਹੈ, ਮਹਾਨ ਕਬੱਡੀ ਖਿਡਾਰੀ ਕਹਿੰਦੇ ਬਿਹਾਰੀਪੁਰ ਦਾ ਪਿੰਡ ਹੈ ਤੇ ਸਾਡੇ ਸੋਹਣੇ ਬੋਲਣ ਵਾਲੇ ਬਿੱਟੂ ਬਿਹਾਰੀਪੁਰ ਦਾ ਪਿੰਡ ਹੈ। 14 ਤਰੀਕ ਨੂੰ ਕਹਿੰਦੇ 60 ਕਿਲੋ ਤੇ 72 ਕਿਲੋ, 15 ਤਰੀਕ ਨੂੰ ਮੇਰੇ ਵੀਰੋ ਓਪਨ ਦੇ ਵਿੱਚ 2 ਵਾਰਾਂ ਖੇਡਣਗੇ ਤੇ ਬੈਸਟ ਨੂੰ ਸੋਨੇ ਦੀ